ਰੂਮ ਨੰਬਰ ਨਹੀਂ ਦਿਖਾਉਣਾ ਆਪਣੇ ਫੈਨਸ ਆ ਜਾਣਗੇ ਸੋਹਣੇ ਨਵੀਂ ਬਹੂ ਵਾਂਗੂ ਬਿਠਾਉਣਾ ਪੈਂਦਾ ਤੇ ਲੇਕਿਨ ਆਲ ਓਵਰ ਦਾ ਵਰਲਡ ਹੁੰਦਾ ਹਾਲੀਵੁੱਡ ਦਾ ਲੋੜ ਆ ਫੋਰਚੂਨਰ ਦੀ ਭੈਣ ਕੱਢੀ ਇਹਨਾਂ ਨੇ जनानी दे कैमरा रखना वेलकम बैक जी तो ब्लॉग दे विच थले गए वापस अगेन एंट्री हो रही साडे हाउस दे विच पहला असी चले गए बाहर हूँ असी वापस आए घर कुछ भुल गए थे नहीं सलीम ने कुछ टी शर्ट वगैरह चेंज करनी है साडा प्लान कुछ होर बन गया मतलब अज वधिया तरीके वाला किसी ने दसना नहीं है सीक्रेट प्लान साडा रोजे किवें जा रहे आपू वधिया गुड तो मिलते हैं फिर बाहर जाके पार्किंग दे विच थोड़ा काम चलिया फिर उस तो बाद एक कुछ देख दे की बनता प्रोग्राम ठीक है दस दिन तुम नाल नाल बस रेडी किता तू हो गया तू रेडी किथे रेडी बस स्पेशल ले गया मैंने कहना मैं सोना मार के निकलना जो मैं निकलना लेकिन रब ने जो शक्ल देती हूं देती बस हूं मतलब मैसेज कर दे कमेंट कर दे क्योंकि अगर सोशल मीडिया कुछ बोलना तो देखना पैंदा वा चमका गया दसो भी गड्डी चमक दी तेरे क्या बात है यार मैं अज मतलब ये देखा मैं एडा क आवा उत्या होया मतलब लोकां दा लोग पहला व्याह करांदे सी घर वाले नूं एक मतलब रखदे सी बंदे भी चल यार एक घर दी इज्जत आ है ना इदा चलो टाइम भी चेंज होया माहौल भी चेंज आप किसी कहते नहीं है भी इदा आता लेकिन बड़ा ही आवा उत यार लोग आदि घर वाली आए मूहरे की तो सिर्फ व्लॉग की स्टार्टिंग हो रही है वह भी इदा हाँ जी वेलकम आ जी इदा करके भी प्लीज जुड़े रहे हो ब्लॉग के होर वधिया वधिया गल्लां आउणगियां वेलकम है थोड़ा साडे ब्लॉग के इस तरह करके वेलकम हो जाता घर वाली घर नाल घर वाला करदा बोल के उस तो बाद पूरे ब्लॉग च घर वाला नहीं दिंदा सरफों ने आपकी जनानी दे कैमरा रखना वा ठीक है
जनानी ते कैमरा रखना ओ के जनानी दिखावांगे ते सानू व्यू होणगे और कैमरा रखना किथे दिखाउणा की है करदी रहणी है जनानी ते अज इक इना इहे ये चीजां नू पता नहीं आणक किथे गई मर्दानगी किथे गई हैना दम पता नहीं इन्हां भी साढ़े सानू व्यू नहीं आने साडी जनानी नू और ठरकियां दी फौज बहुत वड्डी है तुहानू मैं दसदा हां ठरकियां दी फौज बहुत वड्डी है उन्हां आपां ठरकियां दे पूरे नाल आ वधिया अगर थोनू परोस रहा खाना तां तुसीं खाओ है कि नहीं बिलकुल ठीक है ना इंसान तां इंसान बंदा तां बंदा ही आ बाह थकियां दी छोटे ट्राईपॉड लई आपां हैं आ देखो शोल्डर पेन होण लगदा भी ऐ करके ते की कहंदे आ अपनी इक वीडियो पाई हुई सी हाँ एक कुड़ी ने कमेंट किया हासे वाली जिहड़ी स्माइली जी हुंदी है लाफिंग वाली वो पा के ना तंग करो तुसी इन्हां नूं हैना ते मैं उहदा नाम लिख के कहा भी नहीं असीं तां इहदी चल नाम नहीं मैनशन करदे मैं कहा भी असीं तां इहदी जमीर जगाउणी आ वो कुड़ी ने रिप्लाई किया फिर कमेंट का कहिंदी जे जमीर जागदी हुंदी फिर इहदी घर वाली थोड़ी नचाउंदा फिरदा कुड़ी ने किया हालांकि बहुत सारिया कुड़िया भी सपोर्ट कर दया ने भी गंद पहल बहुत पाया जा रहा लेकिन तो साले खस्सी बनते जाते मुंडे जमा खस्सी बनते जाते भी बेलियां बह के खानी तो जनानी मूहरे ला दो है ना सही गल ये बड़ी थोड़ी भलवान सी गल होगी साली आप मैंशन भी करा कद है कपल हाँ कपल आ ऐदा नी भी जनानी नहीं दिखानी चाहिए वह नहीं कह रहे भी जमे जनानी हाँ। पर्दा करके रख लो नहीं को। नाम लैके मैंशन करा बथेरा सोहना अगले घर आली नाल ब्लॉग बनाउंदे आ दिखाउंदे आ कंटेंट दिंदे आ अगले एक पुराना वीडियो पाउंदे आ बहुत वधिया एक पंजाब दा कपला कुड़ी जी है ते एक मुंडा ते ओह फनी वीडियो बनाउंदे ने सही आ ओह हो गया एक मेडिसिन बना बना बेची जा रही है हरक तत्त कढ़दी फिरदी आ ओह हैं की आ नाम दा लियो पता नहीं पूजा बनी की आ उहने सिर्फ कैंसर दी बीमारी दा हाले इलाज नहीं लभिया बाकी सब लभ लिया उहने बाल झड़ रहे लिया पहुण आ दवाई बना लेने बाबा सीर होगी ए मैं ला दवाई एदा हुंदा कहानी है ना सैट आप थोड़ा सैटअप जिहा लाउणा हले बैठा गे पॉडकास्ट लई आ गड्डी च पॉडकास्ट करनी साडियां पुरानियां यादां रह जाणगियां ते असि एक वेट कर रहे हैं कि साडा डिवाइस आने वाला वा वो आने तो बाद बिल्कुल प्रॉपर बह के टेबल से फिर आप टॉक करा करांगे वो लंबी भी चली जाया करूगी वाह एक घंटे दो घंटे की हुण तां असि गड्डी च हुंदे आ तां करके ते फिलहाल हुण असि चले आ जवाकां लई कुछ लैण खाण पीण नूं ते रोजे चलदे ने रोजे अलहमदुलिल्लाह वधिया जा रहे ने सारा कुछ ओके आ वधिया फाइन ते 30 रोजे हुंदे आ तुहानूं पता 29 जांदी अज हैगा 14वां 15वां छोटे हाँ इस कुछ इदा मैं भुल गया एग्जैक्ट गिणती तो मिलते फिर थोनू अगले क्लिप के बारला माहौल दिखा दिना कैट वाला नाइट का माहौल बहुत घेंट हों ना सलीमे दवाई चाता पूरी काम आप इतों नबेड़ लिया तो जवाकों की लेना फिर अजक तो जवाक सारे पास पीज़ा मंगते अपनी मंगते पीज़ा हाँ बर्गर बुरगर जे ज्यादा तो पीज़ा ही मंगते अपने इंडिया इंडिया वाले भी बर्गर बच्चे कहते हैं कंपेयर करते हैं जो सामने खेड देने इन निकी जी गल ना डाड़ा आई नेल्ड इट वी डन इट है ना ਭੱਜ ਕੇ ਪਤੰਗ ਲੁੱਟ ਲੈਂਦੇ ਸੀ ਅਮਰੂਦ ਤੋੜਨ ਚੜ ਜਾਣਾ ਕਿੱਕਰ ਤੇ ਚੜ ਜਾਣਾ ਕੰਡਿਆਂ ਤੇ ਉੱਥੇ ਕਿਹੜਾ ਸਾਲਾ ਅਮਰੂਦ ਲੱਗੇ ਹੁੰਦੇ ਸੀ ਐਵੇਂ ਚੜ ਜਾਣਾ ਉਂਗਲ ਜਿਹੜਾ ਕੀੜਾ ਹੁੰਦਾ ਸੀ ਸ਼ੈਤਾਨੀ ਤਾਂ ਇਦਾਂ ਕਹਾਣੀ ਫਿਰ ਤੇ ਬਾਹਰਲਾ ਮਾਹੌਲ ਤੁਹਾਨੂੰ ਪਹਿਲਾਂ ਵੀ ਦਿਖਾਤਾ ਹੁਣ ਵੀ ਤੇ ਹੁਣ ਆਪਾਂ ਕਰੀਏ ਇੰਜ ਮੱਖਣੋਂ ਸਟੇਸ਼ਨ ਲੱਭੀਏ ਕਿੱਥੇ ਪੀਜ਼ਾ ਮਿਲਦਾ ਵਧੀਆ ਪੀਜ਼ਾ ਹੱਟ ਦਾ ਹੀ ਜਾਣਾ ਆਪਾਂ ਤਾਂ ਉਹਨਾਂ ਦੇ ਪੀਜ਼ਾ ਵਧੀਆ ਹੁੰਦਾ
ਅਪਲੋਡ ਹੋਣਗੇ, ਸ਼ਾਰਟਸ ਰੀਲਸ ਅਪਲੋਡ ਹੋ ਰਹੀਆਂ ਨੇ, ਉਹਨਾਂ ਨੂੰ ਪਿਆਰ ਮੁਹੱਬਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹਨੂੰ ਚੰਗੀਆਂ ਲੱਗਦੀਆਂ ਜੀ ਸੱਦ ਕੇ ਕਮੈਂਟ ਕਰੋ, ਲਾਈਕ ਕਰੋ, ਕੁਛ ਕਰੋ, ਟੈਨਸ਼ਨ ਨਹੀਂ ਹੋਈ। ਜਿਹਨੂੰ ਮੰਦੀਆਂ ਲੱਗਦੀਆਂ ਨਹੀਂ ਚੰਗੀਆਂ ਲੱਗਦੀਆਂ ਉਹਨਾਂ ਦਾ ਵੀ ਵੈਲਕਮ, ਕੋਈ ਟੈਨਸ਼ਨ ਨਹੀਂ, ਕਿਉਂਕਿ ਸੋਸ਼ਲ ਮੀਡੀਆ 'ਤੇ ਸਾਰਿਆਂ ਦਾ ਹੱਕ ਆ, ਪੁਆਇੰਟ ਆਫ ਵਿਊ ਸਾਰਿਆਂ ਦਾ ਹੁੰਦਾ, ਨੋਟ ਓਨਲੀ ਸਾਡਾ, ਕਿਸੇ ਨੂੰ ਚੰਗਾ ਲੱਗੋ ਕਿਸੇ ਨੂੰ ਮੰਦਾ ਲੱਗੋ। ਕਮੈਂਟ ਅਸੀਂ ਵੈਸੇ ਹਾਈਲਾਈਟ ਕਰ ਨਹੀਂ ਰਹੇ, ਜਿਹੜੇ ਜਿਹੜੇ ਕਮੈਂਟ ਆਉਂਦੇ ਨੇ ਤੁਹਾਨੂੰ ਵੈਸੇ ਕਰ ਦੇਣੇ ਚਾਹੀਦੇ ਆਪਾਂ ਨੂੰ, ਵੀ ਆ ਇੰਨੇ ਵਧੀਆ ਕਮੈਂਟ ਆ ਰਹੇ ਨੇ ਅਤੇ ਲੋਕਾਂ ਨੂੰ, ਲੇਕਿਨ ਪਰ ਸੁਧਰਨਾ ਨਹੀਂ, ਜਿਹਨਾਂ ਲਈ ਤੁਸੀਂ ਕਮੈਂਟ ਕਰ ਰਹੇ ਹੋ ਸੁਧਰਨਾ ਔਖਾ ਹੀ ਆ, ਜਿਹੜੀ ਆ ਕਮੀਨਾ ਪਾਣਾ ਦਿਮਾਗ 'ਚ ਵੜ ਚੁੱਕਿਆ। ਬਾਕੀ ਰੱਬ ਰਾਖਾ ਦੁਨੀਆ ਦਾ, ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਵਧੀਆ ਵਲੌਗ ਆਉਣਗੇ, ਹੁਣ ਘੈਂਟ ਤਰੀਕੇ ਨਾਲ ਬਸ ਅਸੀਂ ਪ੍ਰਿਪਰੇਸ਼ਨ ਕਰ ਰਹੇ ਹਾਂ, ਟਾਈਮ ਕੱਢ ਰਹੇ ਹਾਂ ਅਸੀਂ ਆਪਦੀਆਂ ਜੋਬਾਂ ਜੂਬਾਂ ਦੇ ਵਿੱਚੋਂ, ਕੰਮਾਂ ਕਾਜਾਂ ਦੇ ਵਿੱਚੋਂ, ਫਿਰ ਦੇਖਦੇ ਹਾਂ ਕਿ ਕਹਾਣੀ ਕਿੱਥੇ ਤੱਕ ਜਾਂਦੀ ਹੈ। ਠੀਕ ਆ ਜੀ, ਮਿਲਦੇ ਹਾਂ ਫਿਰ ਪੀਜ਼ਾ ਹੱਟ ਦੇ ਆ ਕੇ। ਆ ਫੋਰਚੂਨਰ ਦੀ ਭੈਣ ਕੱਢੀ ਹੈ ਇਹਨਾਂ ਨੇ, ਇਹਨੂੰ ਇੱਥੇ ਕਹਿੰਦੇ ਆ ਐਕਸਟੇਰਾ ਜਾਂ ਟੇਰਾ ਕਹਿ ਲਓ ਜਾਂ ਐਕਸਟੇਰਾ ਕਹਿ ਲਓ, ਐਕਸ ਨਾਲ ਸਟਾਰਟ ਹੁੰਦੀ ਹੈ ਇਹ, ਬਿਲਕੁਲ ਫੋਰਚੂਨਰ ਦੀ ਭੈਣ ਹੀ ਹੈ, ਜੋਮਾ ਹੀ ਡਿੱਟੋ, ਉਹ ਤਾਂ ਜਾਂਦਾ ਪਿੱਕਾ ਨਾਲ ਹੈ। ਆ ਗਿਆ ਨਹੀਂ ਬਿੱਲੋ, ਉਹੀ ਟੈਮ ਟੈਮ ਐਕਸਟੇਰਾ ਦਿਖਾਤੀ ਤੁਹਾਨੂੰ, ਫੋਰਚੂਨਰ ਦੀ ਕਾਪੀ ਹੈ ਜਮਾਂ ਹੀ, ਅਤੇ ਉਹੀ ਸਾਈਜ਼ ਆ, ਉਹੀ ਕੁਛ ਆ, ਲੇਕਿਨ ਉਹ ਤੋਂ ਥੋੜ੍ਹੀ ਜਿਹੀ ਕੰਫਰਟੇਬਲ ਲੱਗਦੀ ਹੈ ਮੈਨੂੰ ਫੋਰਚੂਨਰ ਤੋਂ, ਹੈ ਨਾ। ਇੰਡੀਆ ਤਾਂ ਫੋਰਚੂਨਰ ਵੀ ਆਈ ਪੀ ਗੱਡੀ ਬਣਾਈ ਹੈ ਲੋਕਾਂ ਨੇ, ਪੰਜਾਬੀਆਂ ਨੇ, ਹੈ ਨਾ, ਵੱਡੀ ਗੱਡੀ ਆਪਣੇ ਹੈ ਹੀ ਭਾਈ ਇਹੀ ਆ, ਹੈ ਨਾ, ਉੱਥੇ ਘੈਂਟ ਆ ਪੂਰੀ ਫੁੱਲ ਵਧੀਆ, ਉਹ ਵੀ ਆਈ ਪੀ ਐਨ ਘੁੰਮਣਾ ਫਿਰਨਾ ਉਹਦੇ ਵਿੱਚ ਹਾਈ ਕਲਾਸ। ਇੰਡੀਆ ਇਹੀ ਗੱਡੀ ਬਹੁਤ ਵੱਡੀ ਲੱਗਦੀ ਆ ਫੋਰਚੂਨਰ, ਇੱਥੇ ਆ ਕੇ ਛੋਟੀ ਲੱਗਣ ਲੱਗ ਜਾਂਦੀ ਆ, ਪਤਾ ਨਹੀਂ ਬਰਾਬਰ ਗੱਡੀਆਂ ਬੜੀਆਂ ਵੱਡੀਆਂ ਫਿਰਦੀਆਂ, ਏਦਾਂ ਕਿਉਂ ਹੁੰਦਾ ਫਿਰ ਪਤਾ ਨਹੀਂ। ਉੱਥੇ ਤਾਂ ਆਲਟੋ ਵੀ ਘੈਂਟ ਲੱਗਦੀ ਹੁੰਦੀ ਸੀ, ਹੈ ਇੱਥੇ ਆ ਕੇ ਫਿਰ ਉਹ ਡੱਬੀ ਜਿਹੀ ਲੱਗਦੀ, ਇੱਥੇ ਹੈਗੀਆਂ ਨੇ, ਹੈ ਨਾ, ਹੁਣ ਵਾਲੀਆਂ ਆਲਟੋ ਤਾਂ ਡੱਬੀ ਬਣਾ ਦੀਆਂ ਉੱਥੇ, ਹਾਂ ਸਵਿਫਟ ਗੱਡੀ ਹੋ ਗਈ, ਛੋਟੀ BMW ਵਗੈਰਾ ਜਿਹੜੇ ਉੱਥੇ ਕਹਿੰਦੀਆਂ ਕਹਿੰਦੇ, ਇੱਥੇ ਘੈਂਟ ਲੱਗਦੀਆਂ ਨੇ ਬਿਲਕੁਲ ਵੱਡੀਆਂ, ਪਤਾ ਨਹੀਂ ਕੀ ਹਿਸਾਬ ਪੈਂਦਾ ਯਾਰ ਉਹ, ਉੱਥੇ ਚੰਗੀ ਗੱਡੀ ਜਮਾਂ ਹੀ ਨਿੱਕੀ, ਇੱਥੇ ਜਮਾਂ ਨਹੀਂ ਮੀਨਸ ਜਿਵੇਂ ਆਪਾਂ ਨੂੰ ਉੱਥੇ ਵੱਡੀ ਗੱਡੀ ਲੱਗਦੀ ਆ, ਇੱਥੇ ਨਹੀਂ ਲੱਗਦੀ ਉਹ, ਮੈਨੂੰ ਲੱਗਦਾ ਇੱਥੇ ਜ਼ਿਆਦਾ ਵਾ ਤਾਂ ਕਰਕੇ, ਜਿਵੇਂ ਪੈਟਰੋਲ ਮੂਹਰੇ ਖੜਦੀ ਆ ਨੇ, ਫੋਰਚੂਨਰ ਦੇ ਮੂਹਰੇ ਦੀ ਬੜੀ ਛੋਟੀ ਲੱਗਦੀ ਆ, ਛੋਟੀ ਭੈਣੀ ਲੱਗਦੀ ਆ। ਹਾਂ ਵੈਸੇ ਹੁਣ ਤਾਂ ਇਹਦੀ ਵੀ ਐਂਡੈਵਰ ਦੀ ਵੀ ਗੱਡੀ ਆ ਰਹੀ ਆ ਹੁਣ ਤਾਂ ਇੰਡੀਆ ਦੇ ਵਿੱਚ, ਐਂਡੈਵਰ ਦੀ ਹੁਣ ਵਧੀਆ ਕਹਿੰਦੇ ਸੋਹਣਾ ਮਾਡਲ ਕੱਢ ਰਹੇ ਨੇ ਉਹ ਕਮੀਆਂ ਪੇਸ਼ੀਆਂ ਕਰਕੇ, ਪਹਿਲਾਂ ਵਾਲਾ ਮਾਡਲ ਵੀ ਬਹੁਤ ਸੋਹਣਾ ਸੀ, ਅਤੇ ਉਹੀ ਆਪਣੇ ਉੱਥੇ ਪੰਜਾਬੀਆਂ ਨੇ ਮੈਂ ਇੱਥੇ ਬਣਾਇਆ ਹੁੰਦਾ ਫੋੜ ਕੋੜ, ਹੈ ਨਾ, ਉਹਦੇ ਕਰਕੇ ਫੋੜ ਆ ਰਹੀਆਂ ਗੱਡੀਆਂ ਬਹੁਤ ਘੈਂਟ ਹੁੰਦੀਆਂ ਯਾਰ, ਸਾਰੀਆਂ ਕੰਪਨੀ ਗੱਡੀਆਂ ਘੈਂਟ ਹੀ ਹੁੰਦੀਆਂ ਨੇ, ਤੇਰੇ ਮਿਆਰ ਕਹਿੰਦੇ ਚਲਾਈ ਹੁੰਦੀ ਨੀ ਐਵੇਂ ਫੋੜ ਕੋੜ, ਆ ਫੋੜ ਕਿੱਥੋਂ ਲੈ ਲਿਆ, ਪੈ ਗਿਆ ਕੋੜ, ਕੋੜ ਲਾ ਗਿਆ, ਗਲ ਕੋੜ ਕਿਉਂ ਪਾ ਲਿਆ, ਇੱਕ ਵਾਰੀ ਆਪਣੇ ਪੰਜਾਬੀ ਦੀ ਗੱਲ ਦੱਸਦਾ, ਵਾਹ ਥੱਕ ਗਈ ਯਾਰ ਅਸਲੀ ਮੈਂ, ਹੁਣ ਆਪਣੇ ਕੋਲ ਮਸਟੈਂਗ ਆ, ਹਾਂ ਐਵੇਂ ਬੈਠਾ ਮੇਰੇ ਕੋਲ, ਹਾਂ ਤੇ ਆ ਭਾਜੀ ਇਹਦਾ ਕੰਮ ਬਹੁਤ ਘਟਦੀ ਹੋਣੀ ਹੈ, ਅੱਛਾ ਐਵੀ ਐਵੀ, ਹਾਂ ਇਹਦਾ ਔਖਾ ਰੱਖ, ਮੈਂ ਤੂੰ ਰੱਖੀ ਹੈ, ਹਾਂ ਕਿ ਨਹੀਂ ਮੈਂ ਤੇਰੇ ਲਾਇਸੈਂਸ ਹੈਗਾ, ਕਹਿੰਦਾ ਨਹੀਂ, ਕਹਿੰਦੇ ਗੱਡੀ ਰੱਖੀ ਇੱਥੇ, ਕਹਿੰਦਾ ਨਹੀਂ, ਮੈਂ ਤੈਨੂੰ ਕਿਵੇਂ ਪਤਾ ਕੰਮ ਕੱਢਦੀ ਤੇਲ ਦਾ ਜਾਂ ਕੀ ਆ, ਐਵੇਂ ਬੈਠੇ ਤੁੱਕ ਮਾਰ ਦੋ, ਬੈਠਾ ਭਾਜੀ ਇਹਦਾ ਕੰਮ ਬਹੁਤ ਕੱਢਦੀ ਹੈ, ਮੈਂ ਤੂੰ ਹੀ ਕਿਸੇ ਤੋਂ ਸੁਣੀ ਸੁਣਾਈ ਤੂੰ ਅੱਗੇ ਕਰੀ ਜਾਂਦਾ, ਗੱਡੀ ਤੂੰ ਰੱਖੀ ਨਹੀਂ, ਕੋਡ ਤਾਂ ਕੀ ਤੂੰ ਦੂਜੀ ਵੀ ਕੋਡ ਵੀ ਨਹੀਂ ਕੋਈ ਰੱਖਿਆ, ਸਹੀ ਗੱਲ ਆ, ਸਹੀ ਗੱਲਾਂ ਪੈਟਰੋਲ ਦੀਆਂ ਕਰੀ ਜਾਂਦਾ ਵਾ, ਹੈਗੇ ਹੈਗੇ ਬਥੇਰੇ, ਫਿਰ ਇੱਕਦਮ ਹੀ ਚੁੱਪ ਜਿਹਾ ਹੋ ਗਿਆ ਵੀ ਇਹਦਾ ਮਗਰ ਕੀ, ਰੱਖੀ ਤੁਸੀਂ ਗੱਡੀ ਹੈ ਨੀ, ਚਲਾਉਣਾ ਤੁਹਾਨੂੰ ਪਤਾ ਨੀ, ਹੈ ਨਾ, ਹਿਸਾਬ ਕਿਤਾਬ ਤੁਹਾਨੂੰ ਪਤਾ ਨੀ, ਤੁਸੀਂ ਜੱਜ ਕਰ ਲੈਂਦੇ ਹੋ ਬੰਦੇ ਦੀ ਗੱਡੀਆਂ ਨੂੰ, ਗੱਡੀ ਰੱਖੋਗੇ ਤਾਂ ਉਹਦਾ ਖਰਚਾ ਵੀ ਆਊਗਾ ਹੀ ਆਊਗਾ, ਨੋਟ ਓਨਲੀ ਤੇਲ ਪਾਣੀ ਸਰਵਿਸ ਦਾ, ਉਹਦੇ ਸਪੇਅਰ ਪਾਰਟ ਦਾ, ਕਦੇ ਚੀਜ਼ ਯਾਰ ਮਸ਼ੀਨ ਆ, ਨਾਲੇ ਯਾਰ ਸਾਡੇ ਬੰਦਾ ਗੱਡੀ ਉਦੋਂ ਹੀ ਲੈਂਦਾ ਹੁੰਦਾ ਜਦੋਂ ਚੱਲਣ ਜੋਗਾ ਹੋ, ਚੱਲਣ ਜੋਗਾ ਹੋਇਆ, ਇਹਨਾਂ ਨੂੰ ਊਂ ਨਹੀਂ ਗੱਡੀ ਲੈਂਦਾ ਹੁੰਦਾ। ਚਲੋ ਫਿਰ ਹੌਲੀ ਹੌਲੀ ਗੱਲਾਂ ਆਪਾਂ ਛੋਟੇ ਹੌਲੀ ਆਪਾਂ ਕਰਦੇ ਰਹਾਂਗੇ, ਮਾਹੌਲ ਤੁਹਾਨੂੰ ਬਾਹਰਲਾ ਫੇਰ ਦਿਖਾ ਦਿੰਦੇ ਹਾਂ। ਐਕਸਟੇਰਾ ਵਧੀਆ ਜਾਂ ਫੋਰਚੂਨਰ? ਲਓ ਵੀ ਮਿੱਤਰੋ ਪਹੁੰਚ ਗਏ ਆਪਾਂ ਪੀਜ਼ਾ ਹੱਟ ਦੇ ਨਾਲ, ਆ KFC ਵਾਲਾ ਬਾਬਾ ਵੀ ਚਮਕਦਾ, ਠੀਕ ਹੈ, ਇਹਦੇ ਨਾਲ ਹੀ ਪੀਜ਼ਾ ਹੱਟ ਆ, ਉਹ ਚੱਕੋ, ਪਤਾ ਨਹੀਂ ਬਾਬੇ ਕੋਲ ਆ ਕੇ ਮੇਰੀ ਨੀਂਦ ਫੱਟ ਜਾਂਦੀ। ਆ ਤੁਹਾਨੂੰ ਦਿਖਾਇਆ ਨਾ KFC ਪੀਜ਼ਾ ਹੱਟ ਅਤੇ ਇੱਕ ਹਾਰਡੀਜ਼ ਦਾ ਬਰਗਰ ਇੱਥੇ ਮਿਲਦਾ ਵਾ, ਲਾਜ਼ਮ ਟਰਾਈ ਕਰੋ ਹਾਰਡੀਜ਼ ਦਾ ਬਰਗਰ, KFC ਦਾ ਸਾਰਿਆਂ ਟਰਾਈ ਕੀਤਾ ਹੀ ਹੁਣ, ਦੁਬਈ ਦੇ ਵਿੱਚ ਜਿਹੜਾ ਹੈਗਾ ਹਾਰਡੀਜ਼ ਬਰਗਰ, ਯੂ ਸ਼ੁੱਡ ਟਰਾਈ ਇਟ।
ਚਲੋ ਅਭੀ ਚਲੀਏ ਪਾਪਾ ਰਾਜੀ ਚਲੋ ਸਹੀ ਗੱਲ ਕਰ ਇਹਨੂੰ ਟੈਨਸ਼ਨ ਪੈ ਜਾਂਦੀ ਇਹਨੂੰ ਆਰਡਰ ਨਹੀਂ ਕਰਨਾ ਹੁਣ ਯਾਰ ਪੀਜ਼ਾ ਦਾ ਮੈਨੂੰ ਹੀ ਨਹੀਂ ਪਤਾ ਕੀ ਹੁੰਦਾ ਹਾਂ ਦੋ ਵੱਡੇ ਪੀਜ਼ੇ ਇੱਕ ਚਿਕਨ ਦੁਬਾਰਾ ਹੁਣ ਪੰਜ ਤੇ ਕਿੰਨੀ ਵਾਰ ਸੁਣਿਆ ਇਹਨੂੰ ਆਰਡਰ ਨਹੀਂ ਕਰਨਾ ਆਉਂਦਾ ਫਿਰ ਦੁਬਾਰਾ ਹੱਥ ਤਿੰਨ ਵਾਰੀ ਗੱਲ ਕਰ ਲਈ ਇਹਨੇ ਇਹ ਗੱਲ ਤਿੰਨ ਵਾਰੀ ਕਰ ਲਈ ਕੈਮਰਾ ਨਹੀਂ ਆਉਣ ਹੋਇਆ ਹੁਣ ਤੀਜੀ ਵਾਰੀ ਬਹੁਤ ਔਖਾ ਹੱਸਿਆ ਪੰਜ ਨਹੀਂ ਮਿਸ ਕਰਨਾ ਚਾਹੀਦਾ ਛੋਟੇ ਮੈਨੂੰ ਨਹੀਂ ਆਉਂਦਾ ਯਾਰ ਇਹਨਾਂ ਦਾ ਨਹੀਂ ਪਤਾ ਹਿਸਾਬ ਕਿਤਾਬ ਮੈਨੂੰ ਪਸੰਦ ਵੀ ਨਹੀਂ ਪੀਜ਼ਾ ਪਿਆ ਕਿ ਇਹਨਾਂ ਨਾਲ ਰੋਟੀ ਵੀ ਖਾ ਲੈਂਦਾ ਬ੍ਰੈਡ ਹੀ ਲੱਗਦਾ ਮੈਨੂੰ ਤਾਂ ਅਤੇ ਵੇਸਟ ਤਾਂ ਮਨੀ ਲੱਗਦੀ ਆ ਮੈਨੂੰ ਯਾਰ ਮੇਰੇ ਲਈ ਬਾਕੀਆਂ ਲਈ ਤਾਂ ਚੰਗਾ ਹੋਊ ਜਿਹੜੇ ਪੀਜ਼ਾ ਲਵਰ ਨੇ ਇਹਨੂੰ ਗਾਲਾਂ ਕੱਢੋ ਠੀਕ ਹੈ ਮੈਨੂੰ ਨਹੀਂ ਪਸੰਦ ਜਿਹੜੇ ਨੂੰ ਹੋ ਗਿਆ ਤਾਂ ਆਰਡਰ ਤਾਂ ਕਰ ਲੈ ਹੁਣ ਯਾਰ ਮੈਨੂੰ ਪਤਾ ਨਹੀਂ ਕਿ ਆਹ ਟ੍ਰਿਪਲ ਕੀ ਆ ਲੈ ਲਾ ਕਿਹੜਾ ਦੇਸੀ ਦੇਸੀ ਡਿਲੀਸ਼ੀਅਸ ਟ੍ਰਿਪਲ ਪੂਰਾ ਪੂਰਾ ਹੋਣੀ ਚਲੀਏ ਹਰ ਰਿੰਗ ਆਰਡਰ ਆਪਾਂ ਵੀ ਆਉਣ ਦੇ ਮਾਰੇ ਪੀਜ਼ਾ ਆਰਡਰ ਕਰਨਾ ਆਪਾਂ ਇਹਨੂੰ ਆਰਡਰ ਦੀ ਵਾਰੀ ਹੈ ਕਰੀ ਜਾਂਦਾ ਉਹ ਜਾ ਮੈਂ ਜਾ ਟੱਕੀ ਪੰਜਾਬੀਆਂ ਦੇ ਜੱਟ ਜੀ ਕਦੋਂ ਜਾਊਗੀ ਯਾਰ ਆਪਾਂ ਨਹੀਂ ਡਰਦੇ ਡਰਦੇ ਦੇਖੀ ਮੈਂ ਦੱਸਾਂ ਮੈਂ ਕਿ ਹਾਂ ਦੇਖ ਲਈ ਅੱਜ ਖਦੇ ਆਰਡਰ ਕਰ ਉਹ ਰੱਖੂਗਾ ਜਿਮ ਲੱਗਣ ਲੱਗਿਆ ਆਪਾਂ ਹੁਣ ਪੀਜ਼ੇ ਖਾ ਕੇ ਆਹਾਂ ਤਿੰਨ ਚਾਰ ਦਿਨ ਜੇ ਆਹ ਕਲਿੱਪ ਵਧੀਆ ਨਹੀਂ ਹੋਈ ਨਾ ਇਹਨੇ ਕੱਟ ਦੇਣੀ ਆ ਐਡਿਟ ਇਹ ਕਰਦਾ ਨਾ ਨਾ ਆਪਾਂ ਪੜ੍ਹੇ ਲਿਖੇ ਬੰਦੇ ਯਾਰ ਅਸੀਂ ਕਿਤੇ ਘਾਟਾ ਬਿਮਾਰ ਖਾਣ ਵਾਲੀ ਚੀਜ਼ ਐਵੇਂ ਬੈਠੇ ਦੁਬਈ 'ਚ 15 ਸਾਲਾਂ ਨਾਲ ਚੱਲ ਬਾਏ ਵਨ ਗੈਟ ਵਨ ਫ੍ਰੀ ਰਾਈਟ ਚਿਕਨ ਐਂਡ ਸਪਾਈਸੀ ਰੰਚ ਐਂਡ ਬਾਰਬੀਕਿਊ ਚਿਕਨ ਬਾਰਬੀਕਿਊ ਬਹੁਤ ਲਾਰਜ ਜਵਾਕਾਂ ਨੂੰ ਸਾਰੇ ਆਫਰ ਯਾਦ ਹੁੰਦੇ ਆ ਤੁਹਾਨੂੰ ਨਹੀਂ ਮੈਂ ਕਿਹਾ ਚਲੋ ਆਰਡਰ ਹੋ ਗਿਆ ਹੁਣ ਵੇਟ ਕਰਾਂਗੇ ਹੋਰ ਤਰ੍ਹਾਂ ਮਹਿੰਗੇ ਆ ਕਰਤਾ ਆਰਡਰ ਆਪਾਂ ਹੁਣ ਐਡੀਟਿੰਗ ਦੇ ਵਿੱਚ ਕਟਿੰਗ ਨਹੀਂ ਕਰਨੀ ਗੀ ਕੀ ਆਰਡਰ ਦੇ ਵਿੱਚ ਸਲੀਮ ਤੂੰ ਕਿਉਂ ਘਬਰਾਉਣਾ ਹੁਣ ਦੱਸ ਯਾਰ ਹੈ ਘਬਰਾਉਂਦਾ ਨਹੀਂ ਯਾਰ ਇਹਨਾਂ ਗੱਲ ਬਾਲੀ ਬਣਾਈ ਆ ਇੱਕ ਨਾ ਵੀਡੀਓ ਦੇ ਵਿੱਚ ਜਾਂ ਚਾਹੀਦਾ ਹੁੰਦਾ ਵੀ ਜੋ ਕਰਨ ਨੂੰ ਇਹਨੇ ਮੈਨੂੰ ਰੱਖ ਲਿਆ ਨਹੀਂ ਇਹ ਤਾਂ ਥੋੜਾ ਹੁੰਦਾ ਹੈ ਤੇ ਉਹਨੂੰ ਕਿਹਾ ਦੋ ਚਿਕਨ ਪੀਜ਼ੇ ਕਰਦੇ ਲਾਰਜ ਕਰਦੇ ਵੱਡੇ ਕਰਦੇ ਤੇ ਇੱਕ ਨਾਲ ਇੱਕ ਫ੍ਰੀ ਇਹ ਮੈਨੂੰ ਆਪੂ ਨੇ ਕਹਿ ਕੇ ਭੇਜਿਆ ਸੀ ਆਫਰ ਚੱਲਦਾ ਆਫਰ 1 ਬਾਏ ਹਾਂ ਬਾਏ 1 ਗੈਟ 1 ਟਿਊਜ਼ਡੇ ਅੱਜ ਹਾਂ ਟਿਊਜ਼ਡੇ ਮੰਗਲਵਾਰ ਵਾਲੇ ਦਿਨ ਐਵਰੀਵੇਅਰ ਹੁੰਦਾ ਹੀ ਆ ਇਹਨਾਂ ਦੇ ਤੇ ਲੇਕਿਨ ਆਲ ਓਵਰ ਦਾ ਵਰਲਡ ਹੁੰਦਾ ਆਲ ਓਵਰ ਦਾ ਲੋੜ ਤੇ ਆਪੂ ਨੇ ਕਹਿ ਕੇ ਭੇਜਿਆ ਸੀ ਡੈਡਾ ਉਹਦੇ ਅੱਜ ਆਫਰ ਚੱਲਦਾ ਪੀਜ਼ਾ ਲਿਆ ਦਿਓ ਤੇ ਤੁਹਾਨੂੰ ਪਤਾ ਹੀ ਹੈ ਇਹ ਖਾਣਾ ਸੀ ਪੀਜ਼ਾ ਆਉਂਦੇ ਹੋਏ ਮੈਂ ਉਹਨੂੰ ਬਣਾ ਲਿਆ KFC ਹਾਂ ਫੁੱਦੂ ਵਧੀਆ ਗਧਾ ਵਧੀਆ ਵਾ ਵੀ ਸਾਲਾ ਮਾਰੀ ਜਾਂਦਾ ਵੀ ਤਾਂ ਫੁੱਦੂ ਹੀ ਹੁੰਦਾ ਤੇ ਤੂੰ
ਐਵੀ ਸਾਲਾ ਮਾਰੀ ਜਾਂਦਾ ਮਾਜ ਨੇ ਕਹਿੰਦਾ ਚਾਹ ਵੱਡਾ ਮੈਂ ਮੇਰੀ ਇੱਜ਼ਤ ਕਰ ਲਿਆ ਕਰ ਮੈਂ ਨਾ ਬ੍ਰੈਡ ਖਾਣ ਵਾਲੀ ਗੱਲ ਕੀਤੀ ਆ ਹਾਂ ਬ੍ਰੈਡ ਖਾਣ ਵਾਲੀ ਦੱਸ ਤੂੰ ਡੈਡੀ ਨੂੰ ਮੈਂ ਚੰਗਾ ਇਹ ਮੈਨੂੰ ਗਾਲਾਂ ਵੀ ਕਰਾ ਗਿਆ ਕਰਕੇ ਮੈਨੂੰ ਚੁੱਪ ਕਰਾ ਦਿੰਦਾ ਇਹ ਚੁੱਪ ਨਹੀਂ ਚੁੱਪ ਕਿਉਂ ਚੁੱਪ ਕਰਾਉਣਾ ਬਣਦਾ ਵਾ ਤੂੰ ਛੋਟਾ ਮੈਥੋਂ ਇੱਡੀ ਐਡੀਟਿੰਗ ਕਰਦਾ ਇੰਨੀ ਐਡੀਟਿੰਗ ਕਰਦਾ ਆਦੀਆਂ ਗੱਲਾਂ ਸਾਰੀਆਂ ਕੱਟ ਦਿੰਦਾ ਸਾਰੀਆਂ ਕੱਟ ਕੇ ਮੇਰੇ ਸ਼ਾਟ ਲਾ ਦਿੰਦਾ ਮੂਹਰੇ ਮੈਂ ਪਹਿਲੇ ਵਲੌਗ ਤੋਂ ਲੈ ਕੇ ਅੱਜ ਤੱਕ ਔਰ ਆਉਣ ਵਾਲੇ ਟਾਈਮ ਥੱਲੇ ਕਰੀ ਇਹਦਾ ਇੱਡਾ ਢੱਡਾ ਇੱਡਾ ਅੱਜ ਤੱਕ ਜੇ ਕਦੇ ਕੋਈ ਵੀਡੀਓ ਚ ਕਿਸੇ ਦਾ ਢੱਡ ਦਿਖਾ ਉਹ ਨਾ ਮੇਰਾ ਦੇਖਿਆ ਹੋਊਗਾ ਇਹਦਾ ਨਹੀਂ ਦਿਖਿਆ ਇੱਕ ਵਾਰੀ ਇਹ ਵਲੌਗ ਦੇ ਵਿੱਚ ਅਸੀਂ ਪੂਲ ਦੇ ਉੱਤੇ ਨਹਾਉਂਦੇ ਸੀਗੇ ਤੇ ਇਹਦੇ ਕਮਲਿਆਂ ਵਾਂਗੂ ਛਾਲ ਮਾਰੀ ਭੈਣ ਤੇ ਧਰਤੀ ਹਿਲਾ ਤੀ ਇਹਨੇ ਉਹ ਮੈਂ ਰਿਕਾਰਡ ਕਰ ਲਈ ਹੈ ਮੈਂ ਇਹ ਮੈਨੂੰ ਕਹਿੰਦਾ ਪਾਈ ਨਾ ਲੇਕਿਨ ਉਹ ਦੇਖ ਲਿਓ ਵਲੌਗ ਦੇ ਵਿੱਚ ਆ ਕੇ ਨਾ ਪੁਰਾਣੇ ਵਲੌਗਾਂ ਚ ਸਾਰੀਆਂ ਕੱਟ ਦਿੰਦਾ ਮੈਂ ਉਹਨੂੰ ਕੋਈ ਆ ਜੋਕ ਮਾਰਤਾ ਮੈਂ ਇਹਦਾ ਥੰਬ ਨੇ ਲਾ ਕੱਟ ਦਿੰਦਾ ਮੈਂ ਕਦੇ ਕੋਈ ਆ ਰਿਹਾ ਕੌਣ ਨਹੀਂ ਪਤਾ ਵੀ ਮੈਨੂੰ ਜੋ ਕਿੱਦਾਂ ਕਿਵੇਂ ਆ ਲਿਆ ਕੱਟ ਮੈਂ ਇਹਦਾ ਉਹ ਛਾਲ ਮਾਰਦੇ ਥੰਬ ਨੇ ਲਾਇਆ ਉਦੋਂ ਵੀਡੀਓ ਚ ਹਨਾ ਤੇ ਆ ਵੀ ਕੱਟੂੰਗਾ ਜੀ ਮੈਂ ਜਿਹੜੇ ਇਹਨੂੰ ਮਾਰੇ ਹੋਏ ਆ ਮਤਲਬ ਉਹੀ ਰੱਖੂੰਗਾ ਤੇ ਜਿਹੜੇ ਇਹਨੇ ਮੈਨੂੰ ਜੋਕ ਕੀਤੇ ਆ ਉਹ ਮੈਂ ਕੱਟ ਦੇਣੇ ਆ ਐਡੀਟਿੰਗ ਪਾਵਰ ਸਹੀ ਹੈ ਨਾ ਮਾਹੌਲ ਦੇਖੋ ਵਧੀਆ ਚੱਲ ਬਾਈ ਕਰ ਲਈ ਵੇਟ ਫਿਰ 15 ਮਿੰਟ ਵੇਟ ਕਰ ਲਈ ਲਿਆ ਦਰਵਾਜ਼ਾ ਨਹੀਂ ਖੋਲਿਆ ਵੀਡੀਓ ਬਣਾਉਣ ਲੱਗ ਗਿਆ ਦੇਖ ਲਓ ਤੇ ਜਾਂ ਤਾਂ ਮੇਰੇ ਤੋਂ ਵੀਡੀਓ ਬਣੂਗੀ ਜਾਂ ਤੈਨੂੰ ਦਰਵਾਜ਼ਾ ਖੋਲੂਗਾ ਬਹੁਤ ਕਰਮ ਹੋ ਭਾਈ ਦੋ ਕੰਮ ਮੈਂ ਕੱਟਿਆ ਸੀ ਤੇਰੇ ਪੱਟਾਂ ਤੇ ਰੱਖਣਾ ਤੂੰ ਗੱਡੀ 'ਚ ਬੈਠੇਗਾ ਰੁਕ ਜਾ ਉਹਨੇ ਦਰਵਾਜ਼ਾ ਖੋਲ ਕੇ ਦੇਣਾ ਪੈਣਾ ਦੱਸ ਵੱਡੇ ਸੇਠ ਨੂੰ ਬੰਦ ਵੀ ਕਰੂਗਾ ਆਹੋ ਤੂੰ ਚੱਲ ਜਾ ਨਿਕਲ ਜਾ ਤੂੰ ਸੋਹਣੀ ਨਵੀਂ ਬਹੂ ਵਾਂਗੂ ਬਿਠਾਉਣਾ ਪੈਂਦਾ ਕੀ ਹੈ ਬਹੁਤ ਗਰਮ ਲੈ ਭੈਣ ਚੋਦ ਉਹਨਾਂ ਦੇ ਚੁੱਲ੍ਹੇ ਚੋਂ ਕੱਢ ਲੈਂਦਾ ਫੜਾਤਾ ਇੱਥੇ ਡੱਬੇ 'ਚ ਪਾ ਕੇ ਇੱਕ ਨਾ ਬੰਦੇ ਦੇ ਬੰਦਾ ਜਿਹੜਾ ਚਾਹਤਾ ਇਹਦੇ ਨਖਰੇ ਲੋਟ ਨਹੀਂ ਆਉਂਦੇ ਵਾਲੇ ਘਰੋਂ ਇਹਨਾਂ ਨੇ ਨਾ ਵਾਪਸ ਮੋੜਿਆ ਆਹ ਵੀ ਠੰਡਾ ਸੀਗਾ ਅੱਧਾ ਪੌਣਾ ਘੰਟਾ ਪਹਿਲਾਂ ਦੀ ਗੱਲ ਆ ਘਰੇ ਆਰਡਰ ਆ ਗਿਆ ਇਹਦਾ ਉਹ ਠੰਡਾ ਹੋ ਗਿਆ ਨਾਲੇ ਚੱਲ ਬੰਦਾ ਦਾ ਜਿਹੜਾ ਆਇਆ ਸੀ ਉਹਨੂੰ 5 ਤਰ੍ਹਾਂ ਟਿਪ ਦੇ ਕੇ ਉਹਨੂੰ ਕਹਿੰਦੇ ਜਾ ਵਾਪਸ ਲੈ ਜਾ ਹੁਣ ਕਹਿੰਦਾ ਬਹੁਤ ਗਰਮ ਸੁਣਾ ਨਾ ਪਹਿਲਾਂ ਤਾਂ ਬਾਹਲਾ ਠੰਡਾ ਸੀ ਯਾਰ ਇੰਨਾ ਥੋੜਾ ਖਾ ਹੋਣਾ ਠੰਡਾ ਉਹ ਤਾਂ ਲੰਘਣਾ ਵੀ ਨਹੀਂ ਸੀਗਾ ਬਿਲਕੁਲ 2 ਮਿੰਟ ਦਾ ਰਾਹ ਵਾ ਤੇ ਉੱਥੋਂ ਘੰਟਾ ਆਰਡਰ ਆਉਣ ਨੂੰ ਕਿਵੇਂ ਲੱਗ ਜੂ ਤਾਂ ਕਰਕੇ ਤੇ ਖੋਲ ਕੇ ਦੇਖਿਆ ਡੱਬਾ ਤਾਂ ਜਮਾ ਹੀ ਫ੍ਰੀਜ਼ ਹੋਇਆ ਪਿਆ ਸੀ ਠੰਡਾ ਖਿਲਰਿਆ ਪਿਆ ਸੀ ਪੀਜ਼ਾ ਕਦੋਂ ਖਿਲਰਿਆ ਹੁੰਦਾ ਚੱਕਰੀ ਨੀ ਖੇਡੇ ਹੁੰਦੇ ਇੱਦਾਂ ਕਹਾਣੀ ਕੋਈ ਗੱਲ ਨੀ ਇਹ ਗਲਾਉਂਦਾ ਸੀ ਮੇਰੇ ਤੇ ਕੈਟ ਟੈਨਸ਼ਨ ਨਾ ਲਓ ਐਡੀਟਿੰਗ ਮੇਰੇ ਕੋਲ ਹੀ ਆ ਐਡੀਟਿੰਗ ਮੇਰੇ ਕੋਲ ਹੀ ਆ ਬੜਾ ਸੋਹਣਾ ਮਾਹੌਲ ਸਿਆ ਰੋਜ਼ਿਆਂ ਦਾ ਤੇਰੇ ਇੱਧਰ ਦੇਖਿਆ ਕਰ ਬ੍ਰੈਡ ਤੇ ਡੋਲੇ ਜਾਂਦੇ ਹੋ ਰੋਜ਼ਿਆਂ ਦਾ ਮਾਹੌਲ ਚੱਲ ਰਿਹਾ ਵਾ ਪੂਰੇ ਦੁਨੀਆ ਚ ਹੀ ਰੋਜ਼ਿਆਂ ਦਾ ਹੁਣ ਇੱਥੇ ਮਾਹੌਲ ਆਹ ਟਾਈਮ ਆ ਖਾਣ ਪੀਣ ਵਾਲਾ ਹੁਣ ਖੁੱਲਣੀ ਆ ਦੁਕਾਨਾਂ ਜਾਣੀ ਖੁੱਲ ਗਈਆਂ ਮੀਨਸ ਹੁਣ ਲੋਕਾਂ ਨੇ ਖਾਣ ਨਿਕਲਣਾ ਰਾਤ ਨੂੰ 2-3 ਵਜੇ ਤੱਕ ਲੋਕਾਂ ਨੇ ਖਾਈ ਜਾਣਾ ਸਵੇਰ ਦੇ 2-3 ਵਜੇ ਤੱਕ ਖਾਂਦੇ ਆ ਪ੍ਰੋਪਰ ਵਧੀਆ ਤਰੀਕੇ ਨਾਲ ਹੁਣ ਆ ਗਏ ਚੱਲਦੇ ਆ ਰੈਸਟੋਰੈਂਟ ਫੁੱਲ ਚੱਲਦੇ ਆ ਇਸ ਟਾਈਮ ਰਾਤਾਂ ਨੂੰ ਸਹੀ ਗੱਲ ਤੇ ਫੁੱਲ ਬੜਾ ਫੁੱਲ ਲਵਾਂਟਿਸ਼ ਕਦੇ ਟਰਾਈ ਕੀਤਾ ਤੁਸੀਂ ਲਵਾਂਟਿਸ਼ ਇੱਕ ਵਾਰੀ ਆਇਆ ਲਵਾਂਟਿਸ਼ ਹੋਟਲ ਆ ਇੱਕ ਵਾਰੀ ਇੱਥੇ ਇੱਕ ਵਾਰੀ ਆਪਾਂ ਰੈਸਟੋਰੈਂਟ ਰੈਸਟੋਰੈਂਟ ਅੱਜ ਕੱਲ ਚੱਲਦਾ ਨਾ ਅੱਜ ਕੱਲ ਐਕਸੈਂਟ ਰੈਸਟੋਰੈਂਟ ਉਹ ਲੈਂਦੇ ਰੈਸਟੋਰੈਂਟ ਤੇ ਉਹ ਚਾਹੋ ਕਦੇ ਟਰਾਈ ਕਰੋ ਵਧੀਆ ਫੂਡ ਹੁੰਦਾ ਇਹਨਾਂ ਦਾ ਲਵਾਂਟਿਸ਼ LEVANTISH ਜਾਂ ਉਹਨਾਂ ਤੋਂ ਪੈਸੇ ਲੈ ਦੂ ਕਿ ਤੁਹਾਡੀ ਐਡਵਰਟਾਈਜ਼ ਕੀਤੀ ਉਹ ਜਾ ਐਡਵਰਟਾਈਜ਼ ਕੀਤੇ ਆਲਾ ਫੂਡ ਖਾਦਾ ਇੱਥੇ ਦਾ ਆਪਾਂ ਤਾਂ ਫੀਡਬੈਕ ਦੇਈਦਾ ਹਾਂ ਇੱਕ ਵਾਰੀ ਆਹ ਵਾਲੀ ਬਰਾਤ ਤੇ ਵੀ ਖਾਦਾ ਆਪਾਂ ਕਰਾਮੇ ਵਾਲੀ ਤੇ ਵੀ ਖਾਦਾ ਇਹਨਾਂ ਦੀ ਬਰਾਤ ਤੇ ਵਧੀਆ ਸੀਗਾ ਇਹਨਾਂ ਦਾ ਉਹ ਕਰਾਮੇ ਆ ਪਤਾ ਨਹੀਂ ਬਾਹਰ ਦੇ ਲਓ ਬਈ ਇਹਨੂੰ ਕਹਿੰਦੇ ਆ ਟ੍ਰੈਫਿਕ ਇਹ ਤਾਂ ਹਲੇ ਮਾਹੌਲ ਨੀ ਲੋਕੀ ਰੈਸਟ ਦੇ ਉੱਤੇ ਹੁਣ ਨਿਕਲਿਆ ਖਾਣ ਪੀਣ ਵਾਲੇ ਇਹ ਵਿਹਲੇ ਨੇ ਖਾਣ ਵਾਲੇ ਡਿਊਟੀ ਵਾਲੇ ਨਹੀਂ ਹਾਂ ਇਹ ਸਿਰਫ ਇਫਤਾਰੀ ਕਰਨ ਤੋਂ ਬਾਅਦ ਨਿਕਲਿਆ
ਖਾਣ ਪੀਣ ਮਾਹੌਲ ਲੈ ਕੇ ਤਾਂ ਆਪਾਂ ਵੀ ਆਉਣਾ ਸੀ ਜਵਾਕਾਂ ਨੂੰ, ਲੇਕਿਨ ਜਵਾਕ ਪਤਾ ਨਹੀਂ ਕਿਹੜੇ ਸੋਫਟਵੇਅਰ ਅਪਡੇਟ ਕਰਕੇ ਭੇਜਿਆ ਰੱਬ ਨੇ, ਪਤਾ ਨਹੀਂ ਕਿਹੜੇ ਕੰਟਰੋਲ ਕਰਨੇ ਔਖੇ ਆ ਯਾਰ ਅੱਜ ਕੱਲ੍ਹ ਦੇ ਜਵਾਕ, ਹੈ ਨਾ। ਪਤਾ ਨਹੀਂ ਸਾਡੇ ਹੀ ਸੋਫਟਵੇਅਰ ਅਪਡੇਟ ਨਹੀਂ ਹੋਇਆ ਅੱਜ ਕੱਲ੍ਹ, ਪਹਿਲਾਂ ਵਾਲੇ ਮਾਂ ਪਿਓ ਦੇ ਹੁੰਦੇ ਸੀਗੇ ਉਸ ਟਾਈਮ ਪੜ੍ਹਦੇ। ਭੈਣਾਂ ਦੇ ਅਕੋਰਡਿੰਗ ਸਾਡੇ ਵਾਲਿਆਂ ਦੀ ਜ਼ਿਆਦਾ ਵਾ ਸੋਫਟਵੇਅਰ ਅਪਡੇਟ। ਸਹੀ ਗੱਲ, ਕਹਿੰਦੀ ਤੁਸੀਂ ਪਤਾ ਨਹੀਂ ਕੀ ਕਰਕੇ ਜੰਮਦੇ। ਸਾਡੇ ਵਾਲੀ ਵਰਾਇਟੀ ਹੈਗੀ ਆ 2019, ਮੈਂ ਡਾਟਰ ਮੇਰੀ ਹੈਗੀ ਆ 2014 ਬੇਟਾ 19 ਦਾ, ਇਹਦੇ 22 ਇੱਕ 22 ਆ ਅਤੇ ਦੋ ਲੇਟੈਸਟ ਆਏ 24 ਟਵਿਨਸ ਹੋਏ ਸੀ ਹੁਣ, ਇੱਕ ਮੁੰਡਾ ਇੱਕ ਕੁੜੀ। ਇੱਕ ਵਾਰ 'ਚ ਛੱਕਾ ਮਾਰਤਾ, ਦੋ ਵਾਰ 'ਚ ਤਿੰਨ ਜਵਾਕਾਂ ਦਾ ਪਿਓ ਬਣ ਕੇ ਬਹਿ ਗਿਆ ਸੀਗਾ, ਨਿਬੜਿਆ ਕਹਾਣੀ। ਹੁਣ ਕੰਮ ਸੈੱਟ ਆ, ਹੁਣ ਅੱਗੇ ਜਵਾਕਾਂ ਦਾ ਪਾਰਟ ਗਾ ਉਹ, ਅਤੇ ਹੁਣ ਅੱਗੇ ਆਪਦੀ ਕਮੇਟੀ ਹੁਣ ਉਹਨੂੰ ਸਾਂਭਣਦੇ। ਘਰ ਦੇ ਸਾਡੇ ਮਜ਼ਾਕ ਲਾਉਂਦੇ, ਜਦੋਂ ਇੱਕ ਰੋਇਆ ਪੁੱਤ ਤੇ ਉਹ ਤਾਂ ਪੈਂਪਰਾ ਜੋਗਾ ਹੀ ਰਹਿ ਗਿਆ, ਇੱਕ ਨੀ ਤਿੰਨ ਰੋਣਗੇ ਹੁਣ। ਚਲੋ ਕੋਈ ਗੱਲ ਨੀ, ਹਾਲੇ ਮੈਂ ਤਾਂ ਨੀ ਮਿਲਿਆ ਉਹਨਾਂ ਨੂੰ, ਕਿਸੇ ਨੂੰ ਨੀ ਮਿਲਿਆ ਮੈਂ ਹਲੇ। ਮੈਂ ਜਾਊਂਗਾ ਤਾਂ ਮਿਲੂੰਗਾ, ਫਿਰ ਇੱਦਾਂ ਹੁੰਦੀ ਕਹਾਣੀ ਹੈਗਾ ਅਸਲੀ, ਜਾਣ ਦਾ ਪ੍ਰੋਗਰਾਮ ਬਣਾਵਾਂਗੇ ਛੇਤੀ, ਹੈ ਨਾ। ਫਿਰ ਬਲੌਗ ਤੇ ਬਲੌਗ, ਬਲੌਗ ਤੇ ਫਿਰ ਬਲੌਗ, ਪੰਜਾਬ ਦੀ ਸੀਰੀਜ਼ ਸਟਾਰਟ ਕਰਨੀ ਫਿਰ ਆਪਾਂ, ਪੰਜਾਬੀ ਸੀਰੀਜ਼, ਕਿਉਂਕਿ ਜੱਟ ਪਹੁੰਚ ਜਾਣੇ ਉੱਥੇ ਪੰਜਾਬ ਦੇ ਵਿੱਚ ਧਮਾਲਾ ਪਾਉਣ ਨੂੰ, ਹੈ ਕਿ ਨਹੀਂ। ਫਿਰ ਦੇਖੀ ਸੜਕਾਂ 'ਤੇ ਗਾਹ ਪੈਂਦਾ, ਹੈਂ ਇੱਦਾਂ ਨਾ ਸੁਣੀ। ਹੁਣ ਜਿੰਮ ਲੱਗ ਕੇ ਆਪਾਂ ਥੋੜ੍ਹਾ ਵਜਨ ਘਟਾ ਲਈਏ, ਮੇਰਾ ਤਾਂ ਕਾਫੀ ਘੱਟ ਵੀ ਗਿਆ। ਹਾਂ ਚਲੋ ਮਿਲਦੇ ਹਾਂ ਫਿਰ ਤੁਹਾਨੂੰ ਘਰੇ ਆ ਕੇ। ਬਸ ਲਓ ਵੀ ਮਿੱਤਰੋ, ਆਪਣੇ ਬਾਈ ਦਾ ਗਿਆਨ ਸੁਣ ਲਓ ਤੁਸੀਂ। ਤਾਂ ਮੈਂ ਨਹੀਂ ਦੇਣਾ ਯਾਰ, ਸੁਣੀ ਗਿਆਨ ਦਿਓ। ਇਹ ਕਹਿੰਦਾ ਵੀ ਆਪਾਂ ਵੇਟ ਘਟਾ ਲਿਆ, ਗਿਆਨਡੂ ਗਿਆਨਡੂ, ਹੁਣ ਬੰਦਾ ਗਿਆਨਡੂ ਦਊਗਾ, ਗਿਆਨ ਦਊਗਾ ਇਹ। ਅਤੇ ਇਹ ਕਹਿੰਦਾ ਆਪਾਂ ਵੇਟ, ਮੇਰਾ ਵੇਟ ਕਮ ਸੇ ਕਮ ਵੀ 8-10 ਕਿਲੋ ਘਟਿਆ ਵਾ, ਮੈਂ 94 ਤੋਂ ਲੈ ਕੇ ਆਇਆ ਕਾਫੀ ਥੱਲੇ 85 ਤੱਕ, ਇਹਨੇ ਬਾਹਲਾ ਘਟਾ ਲਿਆ, ਡਰੈਕ ਕਰ ਲਿਆ ਦਾ ਵੇਟ। ਕਹਿੰਦਾ ਵੇਟ ਘਟਿਆ, ਫੈਟ ਨਹੀਂ ਘਟੀ, ਤਾਂਹੀਓ ਮੂੰਹ ਮੱਥੇ ਭਾਰੇ ਭਾਰੇ ਆ ਬਲਕੀ ਜੇ, ਹੈ। ਅਤੇ ਗੱਲ ਇਹ ਵੀ ਸਹੀ ਆ, ਇਹ ਫੈਟ ਸਾਲੀ ਸਵਾਹ ਕੱਢਣੀ ਹੈ, ਫੈਟ ਤਾਂ ਪੱਟਾਂ 'ਤੇ ਬਿਠਾਈ, ਫੈਟ ਤਾਂ ਭੈਣ ਜਦੋਂ ਪੱਟਾਂ 'ਤੇ ਬਿਠਾਈ ਆ ਤੁਸੀਂ, ਫੈਟ ਸਵਾਹ ਕੱਢੇ ਦੱਸੋ। ਅਤੇ ਗੱਲ ਇੱਦਾਂ ਹੋਈ ਆ, ਹੁਣ ਅਸੀਂ ਫੈਟ ਘਟਾਉਣੀ ਆ, ਕਿਉਂ ਅਸਲੀ ਇਹ ਫੈਟ ਨਹੀਂ ਘਟਣ ਦੇ ਸਕਦਾ, ਜਿਹੜਾ ਮੇਰੇ ਨਾਲ ਰਹੂਗਾ ਤਾਂ ਫੈਟ ਨਹੀਂ ਘਟੂਗਾ ਬਾਈ, ਖਾਣ ਪੀਣ ਦਾ ਫਿਰ ਸ਼ੌਕੀਨ, ਜਿਹੜਾ ਮੇਰੇ ਨਾਲ ਰਹਿੰਦਾ ਬਾਈ ਉਹਦਾ ਲੀਵਰ ਕੈਂਟ ਹੋਣਾ ਚਾਹੀਦਾ, ਲੀਵਰ ਭੈਣ 'ਚੋਂ ਟਰਾਂਸਪੇਰੈਂਟ ਨਹੀਂ, ਤਕੜਾ ਚਮੜੀ ਦਾ ਹੋਣਾ ਚਾਹੀਦਾ ਫਿਰ, ਹੈ ਕਿ ਨਹੀਂ, ਕਿਉਂ ਅਸਲੀ ਮੈਂ। ਖਾਣਾ ਪੀਣਾ ਫਿਰ ਤੰਦਰੁਸਤੀ ਦੀ ਨਿਸ਼ਾਨੀ ਆ। ਚਲੋ ਦੇਖਦੇ ਹੁਣ ਘਰੇ ਪਹੁੰਚ ਗਏ, ਹੋਰ ਕੋਈ ਗੱਲਬਾਤ। ਫੈਟ ਨਹੀਂ ਘਟਦੀ ਛੋੜਿਆ, ਫੈਟ ਆਪਾਂ ਜਿੰਮ ਲਾ ਕੇ ਘਟਾਉਣੀ ਪੈਣੀ ਆ, ਡਾਇਟ ਨੂੰ ਕਰ ਨਹੀਂ ਦਿੰਦਾ ਪੂਰੀ। ਚੱਲ ਠੀਕ ਆ, ਡਾਇਟ ਸੌਂਹ ਚੱਕ ਲੈਣੀ ਆ, ਦੇਖੀ ਰਹਿਣ ਦੇ ਚਾਚੇ ਵਾਂਗੂ ਤੋੜੀ ਜਾਏਗਾ, ਕਿਹੜਾ ਚਾਚਾ, ਆਪਣਾ ਕੈਨੇਡਾ ਤੋਂ ਆਇਆ ਚਾਚਾ, ਹੈ ਹੰਬਲ ਵਾਲਾ ਚਾਚਾ, ਕਿਉਂ ਉਹਦੇ ਉਹਦੀ ਕੀ ਕਹਾਣੀ ਆ? ਨਹੀਂ ਉਹਨੂੰ ਪਤਾ ਲੱਗ ਗਿਆ, ਦੇਖ ਲੈ ਗਾਹ ਕੱਢੂ ਤੈਨੂੰ, ਦਾਨ ਨਹੀਂ ਸਕਦਾ, ਸੌਂਹ ਤੋੜਨੀ ਆ। ਅੱਛਾ ਮੈਂ ਦੱਸੂ ਚਾਚਾ ਵੀ ਕੀ ਗੱਲ ਆ ਵੀ ਤੈਨੂੰ, ਤੂੰ ਮੈਂ ਜਿੱਦਣ ਸਹੁੰ ਖਾਧੀ ਵੀ ਆਪਾਂ ਸਹੁੰ ਚੱਕਣੀ, ਕਹਿੰਦਾ ਚਾਚੇ ਨੂੰ ਸਹੁੰ ਤੋੜ ਦੇਗਾ ਤੂੰ, ਐਵੇਂ ਫਾਲਤੂ ਲਾਈ ਗਿਆ, ਹੈ ਨਾ। ਕੋਈ ਕਹਾਣੀ ਆ, ਕੋਈ ਤਕੜੀ ਪਿੱਛੇ ਬੈਠਾਂਗੇ, ਪਰਮਿਸ਼ਨ ਲੈ ਕੇ ਬੋਲਾਂਗੇ ਮੁੰਡਿਆਂ ਤੋਂ, ਐਵੇਂ ਨਹੀਂ ਬੋਲਦੇ, ਬੋਲਣੀ ਨਹੀਂ ਦੇਣੀ ਉਹਨੇ, ਅੱਛਾ ਕੈਮਰੇ ਥੋੜੀ ਬੁਲਾਊਗਾ ਅਗਲਾ, ਗੱਲਾਂ ਬਾਤਾਂ ਯਾਰਾਂ ਦੋਸਤਾਂ ਦੀਆਂ। ਚਲੋ ਬਾਈ ਆ ਗਿਆ ਘਰ, ਮਿਲਦੇ 2 ਮਿੰਟ 'ਚ। ਤੇਰਾ ਫੋਨ ਵਿੱਚ ਹੀ ਹੋ, ਕੋਈ ਲੱਗਦਾ ਤੂੰ ਫਿਰ ਉੱਥੇ ਛੱਡਿਆ, ਤੇਰੇ ਕੋਲ ਨਹੀਂ, ਮੇਰੇ ਕੋਲ ਨਹੀਂ, ਕਾਊਂਟਰ 'ਤੇ ਰੱਖਾ ਪਿਆ ਤੂੰ, ਨਾਲੇ ਡਰ ਜਾਂਦਾ ਨਾ ਡਰਾ ਦਿੰਦਾ, ਡਰ ਲੱਗਦੀ ਆ ਉਹ ਤਾਂ ਫਿਰ ਉੱਥੇ ਇੱਥੇ ਚੋਰੀ ਚੋਰੀ ਘੱਟ ਹੀ ਹੁੰਦਾ ਵਾ, ਨਹੀਂ ਉੱਥੇ ਦੁਬਾਰਾ ਭੱਜਣਾ ਪੈਣਾ ਸੀ, ਉੱਥੇ ਹੀ ਪਿਆ ਹੋਣਾ ਜਿੱਥੇ ਪਿਆ, ਜਾਂ ਉੱਥੇ ਕਾਊਂਟਰ, ਇੱਥੇ ਨਹੀਂ ਕੋਈ ਟੈਨਸ਼ਨ, ਹਾਂ ਦੱਸ ਬਸ ਹੁਣ ਖਾਵਾਂਗੇ ਜਾ ਕੇ। ਚੱਲ ਠੀਕ ਆ, ਠੰਡਾ ਹੋਣ ਤੋਂ ਪਹਿਲਾਂ ਪਹਿਲਾਂ ਲੱਗ ਗਿਆ, ਮੈਨੂੰ ਪਸੰਦ ਨੀ ਇਹ, ਇਹਦਾ ਮਤਲਬ ਇਹ ਨੀ ਮੈਂ ਖਾਂਦਾ ਨੀ, ਪੇਟ ਤਾਂ ਭਰਨਾ ਨਾ ਬੰਦੇ ਨੇ, ਆਪਾਂ ਨੂੰ ਖਾਣ ਨੂੰ ਮਿਲਣਾ ਚਾਹੀਦਾ, ਓਦਾਂ ਪਸੰਦ ਨੀ। ਜੇ ਮੈਂ ਮੇਰੇ ਹੱਥ 'ਚ ਹੋਵੇ ਪੈਸੇ ਲਾਉਣੇ, ਮੈਂ ਖਾਣਾ ਹੋਵੇ ਕੁਛ, ਤੇ ਮੈਂ ਇਹਦੇ 'ਤੇ ਪੈਸੇ ਨਾ ਲਾਵਾਂ, ਊਂ ਮੈਂ ਖਾ ਖੂ ਦੇਣਾ ਛੱਡਦਾ ਨੀ ਗਾ। ਯੋ ਇੱਥੇ ਬਿੱਲੀਆਂ ਬਹੁਤ ਹੈ ਸਾਡੇ, ਤਾਂ ਲਾਇਆ ਹੋਇਆ, ਬਿੱਲੀਆਂ ਵੀ ਹੋਊਗਾ
जवाक डिग पे जवाकां लेर कर दी मैं भाई अपना रूम नंबर नहीं दिखाना अपने फैंस आ जाएंगे रश पा सकते भाभी दे क्रांच दी पढ़दे पढ़दे खा लेने भाभी ने स्पीड बधाती भाभी ने क्रांच दी पढ़न दी स्पीड बधाती क्रांच दी पढ़ा जा रहा वा हुण जदों पिज्जे दी स्मेल जानी आ क्रांच दी दे देखो पन्ने किवें पलटे होए चलो जी हुण आपां आ गए घरे ते क्या बापू ते हुण आपां पिज्जा पुज्जा लगे खाण कर दे ओके बाय बाय टाटा अज रोजा रखा सी कुड़ी दा रोजा सी अज बिलकुल डेडिकेटेड आ रोजा नूं दो रोजे रख ले तीन चार रोजे फोर एंड हाफ रोजा एक चिड़ी रोजा रखा ने चलो ठीक है फिर ओके बाबा मिलने आप अगले ब्लॉग दे विच हुण अपना काम करी आउण थैंक यू बाबास पिज़ास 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 वो हैगा बारबेक्यू वो चिकन रंच ओके गाइस कर दो बाबास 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 जाकी डू सब्सक्राइब